ਕੀਤਾ 50 ਸਾਲਾਂ ਚ ਸਾਡੀਆਂ ਸਕੀਮਾਂ ਤੋਂ ਇਲਾਵਾ ਕਾਂਗਰਸ ਵਾਲੇ ਦੱਸਣ ਇੱਕ ਵੀ ਸਕੀਮ ਜਿਹੜੀ ਆ ਉਹ ਅਸੀਂ ਲੈ ਕੇ ਆਏ ਆ ਦੱਸਾ ਰਹੇ ਆ ਦੋ ਵਾਰੀ ਚੋਣਾਂ ਹੋਈਆਂ ਇਹਨਾਂ ਨੇ 29 ਦੇ 29 ਹੁਣ ਜਿਤਾਲੇ ਨੇ ਮਸ਼ੀਨਾਂ ਖੋਲ ਕੇ ਪਿੰਡਾਂ 'ਚ ਪੈਸੇ ਲੈ ਕੇ ਸਰਪੰਚ ਬਣਾਉਂਦੇ ਨੇ ਸਰਪੰਚ ਵੀ ਤੰਗ ਨੇ विधान सभा चोणों का ऐलान हो चुका है। हर पार्टी के नुमाइंदा वालों अपने अपने हल्कों में मीटिंग का सिलसिला शुरू कर दिया गया है। जिसके चलते श्रोमणी अकाली दल के गुरदासपुर तो उम्मीदवार गुरबचन सिंह बबेहाली वालों चोण सिद्धवा और कोटली मैया विखे मीटिंग की गई जिथे लोगों वालों भी बढ़ चढ़ के मीटिंग हिस्सा लिया गया। इस मौके पर बबेहाली ने कहा कि ईडी की रेड ने गरीब मुख्यमंत्री चरणजीत सिंह चन्नी का पेड़ खोल दिता है। लोग कांग्रेस पार्टी के झूठ तो जाणू हो चुके हैं। लोगों ने इस बार मन बना लिया है, ना कांग्रेस पार्टी ना ही आम आदमी पार्टी दी गल्लां विच आणगे। इस बार लोग गुमराह नहीं होने, लोगों का विश्वास है इस बार श्रोमणी अकाली दल से है, क्योंकि श्रोमणी अकाली दल ने जो भी वादे किए थे वो पूरे किए हैं और हुण भी जो वादे कर रही है वो पूरे होंगे। बबेहाली ने कहा कि गुरदासपुर विच कांग्रेस वालों विकास के खोखले दावे किए जा रहे हैं। विकास सिर्फ इंटरलॉक टाइलों तक ही सीमित। गुरदासपुर तो रोहित गुप्ता की रिपोर्ट लाई भारत ਰੀਦੀ ਹੋਏ ਨੇਰੇ ਦੀ ਹੋਏ ਝਖੜ ਦੀ ਹੋਏ ਲੋਕਾਂ ਦੇ ਕੰਮ ਕੀਤੇ ਨੇ ਲੋਕਾਂ ਦੀ ਸੇਵਾ ਕੀਤੀ ਆ 10 ਸਾਲ ਤੇ 35 40 ਸਾਲ ਹੋ ਗਏ ਜਿਉਂ ਸਰਪੰਚੀਆਂ ਚੱਲੇ ਆ ਜ਼ਿਲ੍ਹਾ ਵਿੱਚ ਚੇਅਰਮੈਨ ਬੈਂਕਾਂ ਦੇ ਚੇਅਰਮੈਨ ਕਈਆਂ ਥਾਵਾਂ ਤੇ ਮੌਕਾ ਮਿਲਿਆ ਤੇ ਲੋਕ ਮੈਨੂੰ ਪੁਰਾਣੇ ਜਾਣਦੇ ਨੇ ਵੀ ਇਹ ਜਿਹੜੀ ਗੱਲ ਕਹੇਗਾ ਇਹਨੇ ਪੂਰੀ ਕਰਨੀ ਆ ਤੇ 10 ਸਾਲ ਸੇਵਾ ਵੀ ਕੀਤੀ ਲੋਕਾਂ ਦੀ ਲੋਕਾਂ ਦਾ ਪਿਆਰ ਬਣਾ ਕੇ ਰੱਖਿਆ ਇਸ ਕਰਕੇ ਲੋਕ ਹਲੇ ਸਰਪੰਚ ਨੇ ਇੱਥੇ ਦੇ ਸਾਬਕਾ इनका बड़ा प्यार है सारा पिंड इकट्ठा हो गया आया तो मीँ च भाएँ खलोते रहे ने लोगों गुस्सा भी बड़ा वा इन मनिंदर ने तंग बड़ा किया हर महीने दो परचे होंगे रहे लोगों गुस्सा आ पहाड़ियों लांभे करना आ वोटा के खिलाफ पाया ने तो मैं जिता ता जो सरकार जी बहुजन समाज पार्टी श्रोमणी अकाली दल की बन सके तो जिदा पहला अपने प्रोग्राम लागू हुए ने स्कीम इधर 13 नकाती प्रोग्राम से जहाँ जो चोन मैनीफेस्टो आएगा लोग विश्वास करते हैं कि वो अं पूरा लागू करेंगे इस करके लोग बड़ा वाला हंगारा दे रहे हैं। विकास तो देखो मैं स्टेज पर बोल चुका भी कोई विकास नहीं किया 5 सालों साडियां स्कीमां तो अलावा कांग्रेस वाले दसन एक भी स्कीम जी अं लैके आए हैं तो जो MLA दावे करता सवाए टायर अपनी फैक्ट्री तो अलावा मेरिया बनिया सड़कों से उत्ते टायर लाती आ एक काम दस जो नवा लैके आए हैं तो इस करके लोग वो गल मन तैयार नहीं गए लोगों ने हमें जिता लोग मन बना चुके भेदभाव वाली गल कोई नहीं हाडे वेले हुई कल मैं रमन की इंटरव्यू सुन लिया पहला भी सरपंच इदा बनते रहे उन्होंने को हजार नगर कांग्रेस सरपंच मेरे वेले बनया दसे मैं किसी काज कटाए हूँ पता पहला का पिंड आ उसे सरपंच कांग्रसी लोगों बनाता मैं कोई गल नहीं मेरे वेले 5-4 जे MC ही वह भी बनते रहे थोड़े सामने 10 साल रहे हैं दो वारी चोणा हुई इन्होंने 29 हूँ जिताले ने मशीना खोल के पिंडा च पैसे ला के सरपंच बनाते ने सरपंच भी तंग ने आपे चैक मंगा लेंगे ने साइन करा लेंगे ने अपनी रेत भेजन डे ने अपनी टायर भेजन डे ने अपना इन्हों को एजेंसी है चावे उतों सीमेंट भेजन डे ने पिंड के बंद मजदूरों को कम नहीं मिल रहा एक दो सैडियां झूठियां बनाइया ने वो बाहरों ठेके से लिया के बाहरों मजदूर काम कर रहे हैं लोगों बड़ा वाला गुस्सा आ सो इस करके अभी तो कभी कोई यही गल की नहीं नुकसान नहीं जिन्ना कैंडिडेट वाधा आए ने उन्ना सानू फायदा आ क्योंकि वो मतलब यह है कि जी साड़ी कैडर वोट आ पार्टी की बड़ी मजबूत आ पिंड शहर च इस करके फायदा होएगा ये कोई नुकसान नहीं हो रहा। हाँ जी देखो ईडी की रेट जी कोई न्याण की कोई ठीक नहीं खेड तो है नहीं कही जाता ईडी रेट भावें सेंटर की आ पर अं तो कही पैसा कोई ना फड़ा जाता वो घरों थोड़े लै गया 11 करोड़ रुपया चनी दे घरों फड़या गया वो आंदा जी मैं मोदी साहब की यह रैली नहीं करा दी मैं आ नहीं किया तो पैसे फिर मोदी साहब ने तो कर रखे ने रेट का माफिया बड़ा वाडा चलता अं कहते रहे हैं भी यहाँ जरा दरिया के लागे हल्का आ रोपड़ रापड़ के लागे यहाँ बड़ा वाला ग्रिप आतीजे के घरों पैसे फड़े 12 लाख की घड़ी फड़ी गई है तो सोना खरा 1/2 किलो फड़या गया तो आता मैं मंजे उड़ा रहा कि मंजे उड़न वाले कोई इन्ने पैसे तो लभे नहीं
ਭਗਵੰਤ ਮਾਨ ਜਿਹੜਾ ਅੱਤ ਦਾ ਸ਼ਰਾਬੀ ਆ, ਵੇਖੋ ਪਾਰਲੀਮੈਂਟ ਮੈਂਬਰ ਰਿਹਾ ਤੇ ਸਪੀਕਰ ਕੋਲ ਨਾਲ ਦੀ ਸੀਟ ਵਾਲੇ ਪਾਰਲੀਮੈਂਟ ਮੈਂਬਰ ਨੇ ਐਪਲੀਕੇਸ਼ਨ ਦਿੱਤੀ, ਇਹਦੇ ਕੋਲ ਸਮੈਲ ਬੜੀ ਆਉਂਦੀ ਹੈ, ਦੇਣਾ ਸ਼ਰਾਬ ਪੀ ਕੇ ਆਉਂਦਾ, ਮੇਰੀ ਸੀਟ ਚੇਂਜ ਕਰ ਦਿਓ। ਰੌਲਾ ਪਿਆ, ਮੁੜ ਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਰੈਲੀ ਕੀਤੀ, ਕੋਈ ਫਲਾਈਓਵਰ ਨਹੀਂ, ਕੋਈ ਕਾਲਜ ਦੀ ਗੱਲ ਨਹੀਂ, ਸੜਕਾਂ ਦੀ ਨਹੀਂ, ਕਹਿੰਦਾ ਮੈਨੂੰ ਮੇਰੀ ਮਾਂ ਦੀ ਕਸਮ ਹੈ ਮੈਂ ਸ਼ਰਾਬ ਨਹੀਂ ਪੀਆਂਗਾ। ਅੱਠਾਂ ਦਿਨਾਂ ਬਾਹਰ ਕੇ ਫੰਕਸ਼ਨ 'ਤੇ ਗਿਆ, ਗਨਮੈਨ ਚੁੱਕ ਕੇ ਕਾਲਜ 'ਚ ਰੱਖਣ ਡੇ ਸ਼ਰਾਬੀ ਹੋਇਆ, ਇਹਨੇ ਕਾਹਲੀ ਸੇਧ ਦੇਣੀ ਆ। ਠੀਕ ਆ, ਉਹਨੂੰ ਕੋਈ ਬੰਦਾ ਕੋਈ ਹੈ ਨਹੀਂ ਸੀ, ਇਹਨੂੰ ਕਿਹਾ ਰੌਲਾ ਫੜਾਏ, ਚੁਟਕਲੇ ਸੁਣਾ ਛੱਡਦਾ, ਇਹ ਕੋਈ ਬੱਬੇ ਵਾਲੀ ਛਿੰਦੀ ਸਟੇਜ ਥੋੜ੍ਹੀ ਆ ਵੀ ਚੁਟਕਲੇ ਸੁਣਾਉਣੇ ਨੇ, ਇਹ ਪੰਜਾਬ 'ਚ ਰੋਣਾ ਪੈਣਾ ਹੈ। ਸਾਬਕਾ ਸਰਪੰਚ ਪਿੰਡ ਕੋਟਲੀ ਮੋਹੀਆਂ, ਅਸੀਂ ਤਾਂ ਸਰਦਾਰ ਗੁਰਬਚਨ ਸਿੰਘ ਬੱਬੇਹਾਲੀ ਦੇ ਨਾਲ ਸ਼ੁਰੂ ਤੋਂ ਹੀ ਅਕਾਲੀ ਦਲ ਦੇ ਨਾਲ ਸਹਿਮਤ ਰਹੇ ਹਾਂ ਅਤੇ ਅਕਾਲੀ ਦਲ ਨੂੰ ਵੀ ਵੋਟਾਂ ਪਾਉਂਦੇ ਰਹੇ ਹਾਂ ਅਤੇ ਹੁਣ ਵੀ ਅਸੀਂ ਵੱਧ ਚੜ੍ਹ ਕੇ ਜਿੰਨਾ ਸਾਡੇ ਕੋਲ ਵੱਧ ਤੋਂ ਵੱਧ ਯਤਨ ਹੋਏਗਾ ਆਪਾਂ ਅਕਾਲੀ ਦਲ ਬਾਦਲ ਮਾਰੇ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣੀ ਆ। ਕਿੰਨੀ ਕੁ ਵੋਟਾਂ ਚੁਕਾ ਰਹੇ ਹੋ ਇਸ ਟਾਈਮ? ਵੇਖੋ ਜੀ, ਅਸੀਂ ਤਾਂ ਇਹਨਾਂ ਨੂੰ, ਮੇਰਾ ਖਿਆਲ ਆ ਵੀ 80% ਵੋਟ ਜਿਹੜੀ ਆ ਉਹ ਸਾਡੀ ਹੋਏਗੀ, 20% ਵੋਟ ਜਿਹੜੀ ਹੈ ਕੋਈ ਹੋਰ ਲੈ ਜਾਏ, ਝਾੜੂ ਲੈ ਜਾਏ ਜਾਂ ਕੋਈ ਦੂਜੇ ਲੈ ਜਾਣਾ ਕਿਸਾਨ ਮੋਰਚੇ ਵਾਲੇ। ਦੇਖੋ ਜੀ, ਵਿਕਾਸ ਤਾਂ ਬਹੁਤ ਹੋਇਆ, ਨਾਸ ਵੀ ਬਹੁਤ ਹੋਇਆ। ਵਿਕਾਸ ਤਾਂ ਜਿਹੜਾ ਹੋਇਆ ਹੋਇਆ, ਨਾਸ ਜ਼ਿਆਦਾ ਹੋਇਆ ਕਿ ਉਹਦਾ ਉਹਦੀ ਦੁਰਵਰਤੋਂ ਬਹੁਤ ਤਕੜੀ ਹੋਈ ਹੈ। ਸਭ ਕੁਝ ਇਹਨਾਂ ਆਪਣੇ ਹੱਥਾਂ 'ਚ ਹੀ ਲਿਆ ਹੈ ਅਤੇ ਆਪਣੇ ਹੱਥਾਂ ਨਾਲ ਹੀ ਵਰਤਿਆ, ਕਿਸੇ ਸਰਪੰਚ ਨੂੰ ਕੁਛ ਨਹੀਂ ਦਿੱਤਾ, ਕਿਸੇ ਨੂੰ ਹੋਰਕਰ ਨੂੰ ਕੁਛ ਨਹੀਂ ਦਿੱਤਾ, ਕਦੋਂ ਸਭ ਕੁਛ ਉਹ ਕੀਤਾ। ਆਪਣੀਆਂ ਫੈਕਟਰੀਆਂ ਇਹਨਾਂ ਨੇ, ਟਾਇਲ ਫੈਕਟਰੀਆਂ, ਉੱਥੋਂ ਇੱਟ ਜਾਂਦੀ ਰਹੀ ਆ, ਉੱਥੇ ਚੈੱਕ ਆਉਂਦੇ ਰਹੇ ਨੇ। ਤੁਹਾਨੂੰ ਲੱਗਦਾ ਕਿ ਤੁਹਾਡੇ ਪਿੰਡ ਵਿੱਚ ਸਾਡਾ ਇੱਥੇ ਨਾਲ ਲਗਭਗ ਸਾਡੇ ਪਿੰਡ ਦਾ ਕਿਸੇ ਨਾਲ ਮੁਕਾਬਲਾ ਨਹੀਂ? ਸਾਡਾ ਅਕਾਲੀ ਦਲ ਦਈਏ, ਅਸੀਂ ਆਪਾਂ ਇਹਨੂੰ ਚੰਗੀ ਲੀਡ ਨਾਲ ਜਿਤਾਉਣਾ। ਇੱਥੇ ਪ੍ਰੋਗਰਾਮ ਬਹੁਤ ਵਧੀਆ ਹੋਇਆ ਵਾ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਬਚਨ ਸਿੰਘ ਜੀ ਬੱਬੇਹਾਲੀ ਸਾਹਿਬ, ਜਿਹੜੇ ਪਹਿਲਾਂ ਵੀ ਦੋ ਵਾਰੇ MLA ਰਹਿ ਚੁੱਕੇ ਨੇ ਗੁਰਦਾਸਪੁਰ ਹਲਕੇ ਤੋਂ, ਅੱਜ ਫਿਰ ਪਿੰਡ ਚੋੜ ਸਿੱਧਵਾਂ 'ਚ ਆਏ ਨੇ। ਇਹਨਾਂ ਨੂੰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਮਿਲੀ ਆ, ਅਸੀਂ ਪੂਰਾ ਜ਼ੋਰ ਲਾ ਕੇ ਇਹਨਾਂ ਨੂੰ MLA ਬਣਾਉਣਾ ਵਾ। ਵਧੀਆ ਲੀਡਰ ਨੇ, ਜੋ ਕਹਿੰਦੇ ਰਹੇ ਉਹ ਕਰਦੇ ਰਹੇ ਨੇ, ਬਹੁਤ ਜ਼ਿਆਦਾ ਇਹਨਾਂ ਨੇ ਵਿਕਾਸ ਕਰਾਇਆ ਵਾ, ਕੱਚੇ ਘਰਾਂ ਦੇ ਬਿਜਲੀ ਦੇ ਬਿੱਲ ਮਾਫ਼ ਕਰਾਏ ਇਹਨਾਂ ਨੇ, SC-BC ਦੇ ਰਾਸ਼ਨ ਕਾਰਡ, ਸਸਤੀ ਕਣਕ ਜਿਹੜੀ ਉਹ ਦਵਾਈ ਆ, 8 ਹੈਂਡ ਪੰਪ ਸਾਡੇ ਪਿੰਡ ਲੱਗੇ ਨੇ ਪਾਣੀ ਪੀਣ ਨੂੰ, ਗਲੀਆਂ ਡੇਰਿਆਂ ਦੇ ਰਾਹਾਂ 'ਤੇ ਇੱਟਾਂ, ਛੱਪੜ ਦੀ ਪਾਈਪਲਾਈਨ ਪਵਾਈ ਆ, ਆਂਗਣਵਾੜੀ ਸੈਂਟਰ ਬਣਾਇਆ ਵਾ, ਪੈਨਸ਼ਨਾਂ ਲੱਗੀਆਂ, ਸਾਰੇ ਕੰਮ ਹੋਏ ਨੇ ਅਕਾਲੀ ਦਲ ਵਾਲੇ, ਬਹੁਤ ਜ਼ਿਆਦਾ ਕੰਮ ਹੋਏ ਨੇ। ਪਰ ਹੁਣ ਕਾਂਗਰਸ ਵਾਲੇ ਕੰਮ ਕੋਈ ਨਹੀਂ ਹੋਇਆ, ਉਹ ਜਿਹੜੇ ਪਹਿਲੇ ਸਾਡੇ ਕੰਮ ਕੀਤੇ ਆ ਉਹਨਾਂ ਦੇ ਤੁਰੇ ਫਿਰਨ ਰਹੇ ਨੇ, ਨਵਾਂ ਕੰਮ ਕੋਈ ਨਹੀਂ ਹੋਇਆ। ਨਵਾਂ ਕੰਮ ਇੱਕ ਹੋਇਆ ਵਾ ਵੀ 5 ਜਾਂ 6 ਪਰਚੇ ਹਟ 'ਤੇ ਹੋਣੇ ਨੇ, ਉਹ ਗਰੀਬ ਜਨਤਾ ਹੋਰ ਵੀ ਕਿਸੇ 'ਤੇ ਛੱਬੀ, ਕਿਸੇ ਦਾ ਕੁਛ ਕਰਤਾ, ਕਿਸੇ ਦਾ ਕੋਈ, ਇਹੋ ਜਿਹੇ ਕੰਮ ਹੋਏ ਨੇ। ਇਹ ਸਰਕਾਰ ਤੋਂ ਜਿਹੜੇ ਲੋਕ ਨੇ ਨਾ ਖੜਾ ਛਡਾਉਣਾ ਚਾਹੁੰਦੇ ਨੇ ਅਤੇ ਤਗੜੇ ਹੋ ਕੇ ਲੋਕ ਜਿਹੜੇ ਅਕਾਲੀ ਦਲ ਦਾ ਸਾਥ ਦੇ ਰਹੇ ਆ। ਕਿੰਨੀ ਲੀਡ ਨਾਲ ਜਿਤਾਉਣਾ ਲੀਡ? ਸਾਡੇ ਪਿੰਡੋਂ ਤਾਂ ਪਿਛਲੀ ਵਾਰੀ ਵੀ ਹਾਰ ਗਿਆ ਸੀ, ਲੋਕਾਂ ਨੇ ਇੰਨਾ ਇਹਨੂੰ ਜਿਤਾਇਆ ਅਤੇ ਐਰਕਾਂ ਤਾਂ ਵੇਖਦੇ ਹਾਂ ਭਲੇ, 800 ਵੋਟ ਵਾ, ਲੈ ਜੂਗਾ 100-150, ਹੋਰ ਕਿੰਨੀ ਕੁ ਕਰਨੀ ਆ।